हाँ जी दोस्तों, बहुत बहुत स्वागत है तुम्हारे सारे अंदर। भाई जी, मैं तुम्हें असं दसिया ही कि तुम्हारे असं 10वीं क्लास वाले दे इंग्लिश दे चैप्टर भी करांगे। 12वीं वाले दा सिलेबस कंप्लीट हो चुका वा रीडर दा, ते हुण असं 10वीं क्लास वाले दा इंग्लिश दे जिहड़े चैप्टर आ उह सारे पढ़िया करांगे। ठीक है जी, अज असं पहला चैप्टर पढ़ांगे द हैप्पी प्रिंस, ते इसदे राइटर हैगे ऑस्कर वाइल्ड। ते दोस्तों लैंग्वेज मैं पंजाबी ही रखूँ क्योंकि यूट्यूब ते बथेरियां वीडियोज़ मिल जाएंगे तुहाडे सारे चैप्टरां दे, पर उह जिहड़ी लैंग्वेज आ उहनां दी हिंदी आ, पर आपां पढ़ांगे पंजाबी दे विच। ठीक है जी दोस्तों, अगर कोई प्रॉब्लम आ तुसीं हिंदी दे विच भी देख सकदे, बाकी पंजाबी भी देख लोगे तो ज्यादा बैटर समझोगी क्योंकि असं पंजाब रहने तो पंजाब साड़ी मां बोली है। तो दोस्तों अज आप पहला चैप्टर स्टार्ट करेंगे द हैप्पी प्रिंस, तो इस राइटर है ऑस्कर वाइल्ड। तो आह चैप्टर कंप्लीट करके आप सारे चैप्टर थोड़े करेंगे। ठीक है जी, तो जेडे विद्यार्थी हजे 10वीं के है उन्होंने एग्जाम बाकी ने हजे, तो जेडे विद्यार्थी इस बार 10वीं के आए हैं 9वीं तो 10वीं आए हैं वो भी विद्यार्थी कर सकते हैं। तो दोस्तों हूँ आप चैप्टर स्टार्ट करते हैं द हैप्पी प्रिंस, राइटर है इसके ऑस्कर वाइल्ड। दोस्तों इस चैप्टर दे विच तुहाडे दो मेन करैक्टर ने, एक हैगा वा हैप्पी प्रिंस ते दूसरा हैगा स्वैलो। ते दोस्तों एक नगर आ ते नगर दे विच एक स्टैचू बनिया होया वा, बहुत ही वड्डा स्टैचू आ इह, ते इह जिहड़ा स्टैचू आ इह हैप्पी प्रिंस दा स्टैचू आ। ते दोस्तों इह स्टैचू इन्हां ने इसलिए लाया होया क्योंकि जिहड़ा नगर सी पहला उह नगर दे विच हैप्पी प्रिंस इन्हां दा राजकुमार सी, यानी कि इस नगर दा राजकुमार सीगा हैप्पी प्रिंस। ते जदों उहदी मौत हो गई तां उसदी याद विच उहनां ने एड्डा वड्डा स्टैचू नगर दे विच लगवा दिता सीगा। ते दोस्तों जिहड़ा है स्टैचू सी इह पूरे सोने दे पत्रियां दे नाल ढक्या होया सीगा, अते उसदी अखां जिहड़ियां सीगियां उहनां दे विच दो सफायर सीगे, अते जिहड़ा उसदे कोल तलवार सी तलवार दे उपर दोस्तों एक लाल रंग दा हीरा सी। ते दोस्तों एक रात एक स्वैलो उस शहर तो उड़ के जा रहा सी, ते उसदे जिहड़े साथी सीगे वह सारे जणे इजिप्ट चले गए सीगे, वह पिछे रह गया सी। ते दोस्तों रात काफ़ी हो चुकी सी, फिर उसने सोचा कि वह इत्थे ही ठहर जाए ते अगले दिन जाण दी तैयारी करेगा। ते दोस्तों जदों वह शहर दे हेठा उतरिया तां उसने देखिया कि एक स्टैचू है जो कि बहुत चमक रहा है, ते उसने सोचा कि अज मैं अपना रात इत्थे ही बतीत करूँगा ते इत्थे ही सो जाऊँगा। ते दोस्तों जदों वह थले आया ते जदों वह हैप्पी प्रिंस दे स्टैचू दे हेठा आके पैरां दे कोल पै गया अते सौण दी तैयारी करन लग गया। ते जदों वह सौण दी तैयारी करन लग्गिया सी ते अपने खंभ नूं अपने आप विच ढकण दी कोशिश करन लग्गिया तां दोस्तों की होया, एक बूंद आके उसदे मूँह ते गिरी, ते वह बहुत ही हैरान हो गया कि हजे तां उपर बदल भी नहीं है ना बारिश हो रही है, यह पानी दा बूंद मेरे मूँह ते किवें पिया, कित्थों आया। ते दोस्तों फिर उसने देखिया अचानक तौर ते जिहड़ा हैप्पी प्रिंस दा पुतला सी उसदियां अखां दे विच्चों पानी निकल रहा सी। ते दोस्तों फिर उस छोटे स्वैलो ने हैप्पी प्रिंस तों पुछा कि तू कौन है, ते फिर उसने कहा कि मैं हैप्पी प्रिंस हाँ। फिर स्वैलो ने कहा कि तू फिर रो क्यों रहा है, ते फिर दोस्तों हैप्पी प्रिंस ने कहा कि जदों मैं जिउंदा सी तां मैं बहुत ही खुश सी, मैं दुख बारे बिल्कुल नहीं सोचदा सीगा, ठीक है, ते मैं बहुत ही खुश रहिंदा हुंदा सीगा, मेरा एक महल सी, ठीक है, ओ मैं उत्थे दा राजकुमार सी, मेरे दरबारी मैनू हैप्पी प्रिंस कह के बुलाउंदे सीगे, अते वास्तव विच मैं बहुत ही प्रसन्न हुंदा सीगा, इसे प्रसन्नता विच मैं जिउंदा रहिंदा सीगा ते प्रसन्नता दे विच ही मैं मर गया। ते दोस्तों जिहड़ा इह हैप्पी प्रिंस सी इह बहुत ही खुश रहिंदा सीगा, इसदा नाम भी इसे करके पिया हैप्पी प्रिंस, ते इसदी मौत भी बहुत ही खुशी दे नाल होई। ते फिर हैप्पी प्रिंस ने बोलिया कि मैं हुण मर चुकिया वां, ते इन्हां ने मैनू एक उच्चे थंब ते स्थापित कर दिता वा, ते जिस करके मैं अपने सारे शहर नूं देख पा रहा वां अते उन्हां दे दुखां नूं देख पा रहा वां, ते इस दुखां नूं देख के मैनू रोणा आ रहा वा। ते फिर दोस्तों हैप्पी प्रिंस ने कहा कि मैं बहुत दूर तक देख पा रहा हाँ, एक छोटी जही गली आ, ते छोटी जही गली दे विच एक गरीब दा मकान वा, ते उस मकान दा जिहड़ा खिड़की आ उह खुली हुई आ, ते मैं देख पा रहा हाँ कि एक मेज कोल एक स्त्री बैठी हुई आ, ते उसदा चेहरा बहुत ही थकिया होया अते दुबला है, ठीक है जी, ते जिहड़ी आ स्त्री आ इह कम कर रही आ, इह एक टेलर आ, ठीक है जी, इह एक गाउन ते फुल्लां दी कढ़ाई कढ़ रही आ, किहदे लई, एक सेविका दे लई जिन्हें कि दरबारी नाच करना वा राणी दे महल दे विच। ते दोस्तों इसी कमरे दे विच उस स्त्री दा एक छोटा जिहा लड़का है जो कि बहुत ही बीमार है, उसनू बुखार होया होया है, ते उसदा जिहड़ा छोटा जिहा लड़का है वह अपनी माँ तो संतरे मंग रहा है, ते उसदी माँ जवाब दे रही है कि मेरे कोल नदी दे पानी तो इलावा कुछ होर नहीं है। यह गल दसण तो बाद हैप्पी प्रिंस ने कहा कि तू मेरी तलवार दे उपर जिहड़ा हीरा लग्या होया है रैड कलर वाला, तू यह हीरा कढ के उस स्त्री नू दे आ। ते पर दोस्तों जिहड़ा स्वैलो सी वह कहिंदा मैं नहीं कर सकता क्योंकि मैं तो इजिप्ट जाना है, मेरे जिहड़े साथी ने वह इंतजार कर रहे हैं,
ਤੇ ਫਿਰ ਆਖਿਰ ਦੇ ਵਿੱਚ ਜਿਹੜਾ ਸਵੈਲੋ ਸੀ ਉਸਨੂੰ ਦਇਆ ਆ ਗਈ ਹੈਪੀ ਪ੍ਰਿੰਸ 'ਤੇ। ਫਿਰ ਉਸ ਸਵੈਲੋ ਨੇ ਹੈਪੀ ਪ੍ਰਿੰਸ ਦੇ ਜਿਹੜੀ ਤਲਵਾਰ ਸੀਗੀ ਉਸਦੇ ਉੱਪਰ ਜਿਹੜਾ ਰੈੱਡ ਕਲਰ ਵਾਲਾ ਹੀਰਾ ਸੀ ਉਸਨੂੰ ਆਪਣੀ ਚੋਂਚ ਦੇ ਨਾਲ ਮੂੰਹ ਦੇ ਵਿੱਚ ਫੜਿਆ ਅਤੇ ਤੁਰ ਪਿਆ। ਅਤੇ ਰਸਤੇ ਦੇ ਵਿੱਚ ਜਦੋਂ ਉਹ ਜਾ ਰਿਹਾ ਸੀਗਾ ਸਵੈਲੋ, ਤਾਂ ਉਸਨੇ ਦੇਖਿਆ ਕਿ ਮਹਿਲ ਦੇ ਛੱਜੇ ਉੱਪਰ ਜਿਹੜੀ ਸੇਵਿਕਾ ਸੀਗੀ ਉਹ ਗੱਲ ਕਰ ਰਹੀ ਸੀ ਆਪਣੇ ਪ੍ਰੇਮੀ ਜੋੜੇ ਦੇ ਨਾਲ ਕਿ ਜਿਹੜਾ ਮੈਂ ਆਪਣਾ ਪੋਸ਼ਾਕ ਤਿਆਰ ਕਰਨ ਨੂੰ ਦਿੱਤਾ ਵਾ ਉਸ ਇਸਤਰੀ ਅਤੇ ਟੇਲਰ ਨੂੰ, ਉਹ ਜਿਹੜਾ ਮੇਰੀ ਪੋਸ਼ਾਕ ਆ ਉਹ ਸਮੇਂ ਸਿਰ ਤਿਆਰ ਕਰ ਦੂਗੀ ਕਿ ਨਹੀਂ ਕਰ ਦੂਗੀ, ਕਿਉਂਕਿ ਮੈਨੂੰ ਬਹੁਤ ਜ਼ਰੂਰੀ ਆ, ਉਸ ਦਿਨ ਮੈਂ ਦਰਬਾਰੀ ਨਾਚ ਕਰਨਾ ਵਾ। ਅਤੇ ਦੋਸਤੋ ਇਹ ਗੱਲ ਸਵੈਲੋ ਨੇ ਵੀ ਸੁਣ ਲਈ, ਫਿਰ ਉਹ ਅੱਗੇ ਵੱਲ ਤੁਰ ਪਿਆ ਅਤੇ ਆਖਿਰ ਦੇ ਵਿੱਚ ਜਾ ਕੇ ਉਹ ਉਸ ਇਸਤਰੀ ਦੇ ਘਰ ਪਹੁੰਚਿਆ ਜਿਸ ਦੇ ਘਰ ਦੇ ਵਿੱਚ ਉਸਦਾ ਛੋਟਾ ਲੜਕਾ ਰੋ ਰਿਹਾ ਸੀਗਾ। ਠੀਕ ਹੈ ਜੀ, ਦੇ ਜਦੋਂ ਉਹ ਇਸਤਰੀ ਦੇ ਘਰ ਦੇ ਵਿੱਚ ਪਹੁੰਚਿਆ ਤਾਂ ਉਹ ਖਿੜਕੀ ਦੇ ਰਾਹੀਂ ਉਸਦੇ ਅੰਦਰ ਗਿਆ ਅਤੇ ਉਸਨੇ ਕੀ ਕੀਤਾ, ਮੇਜ਼ ਉੱਪਰ ਜਿਹੜਾ ਹੀਰਾ ਸੀਗਾ ਰੈੱਡ ਕਲਰ ਵਾਲਾ ਉਹ ਰੱਖ ਦਿੱਤਾ। ਠੀਕ ਹੈ ਜੀ, ਅਤੇ ਇਸਤਰੀ ਸੀਗੀ ਜਿਹੜੀ ਉਹ ਸੋਈ ਹੋਈ ਸੀ ਅਤੇ ਉਸਦਾ ਜਵਾਕ ਵੀ ਬੁਖਾਰ ਨਾਲ ਹਜੇ ਤੜਫ ਰਿਹਾ ਸੀਗਾ ਅਤੇ ਉਸਨੇ ਕੀ ਕੀਤਾ, ਉਸਦੇ ਚਾਰ ਪਾਸੇ ਮਤਲਬ ਹਵਾ ਚਲਾਈ। ਠੀਕ ਹੈ ਜੀ, ਉੱਡਣ ਲੱਗ ਗਿਆ ਅਤੇ ਜਿਸ ਕਰਕੇ ਜਿਹੜਾ ਬੱਚਾ ਸੀਗਾ ਉਸਨੂੰ ਠੰਡੀ ਮਹਿਸੂਸ ਹੋਈ ਅਤੇ ਉਸਨੂੰ ਲੱਗਿਆ ਕਿ ਉਹ ਹੁਣ ਠੀਕ ਹੋ ਚੁੱਕਿਆ, ਉਸਨੂੰ ਬਹੁਤ ਹੀ ਵਧੀਆ ਰਾਹਤ ਮਹਿਸੂਸ ਹੋਈ ਬੱਚੇ ਨੂੰ। ਅਤੇ ਫਿਰ ਉਹ ਜਿਹੜਾ ਸਵੈਲੋ ਸੀਗਾ ਖਿੜਕੀ ਦੇ ਰਸਤੇ ਤੋਂ ਹੀ ਹੈਪੀ ਪ੍ਰਿੰਸ ਕੋਲ ਵਾਪਸ ਆ ਗਏ। ਅਤੇ ਫਿਰ ਸਵੈਲੋ ਨੇ ਕਿਹਾ ਕਿ ਜਿਹੜਾ ਕੰਮ ਤੁਸੀਂ ਕਿਹਾ ਸੀਗਾ ਮੈਨੂੰ ਕਰਨ ਨੂੰ ਮੈਂ ਉਹ ਕਰ ਦਿੱਤਾ ਵਾ, ਪਰ ਮੈਨੂੰ ਹੁਣ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ ਭਾਵੇਂ ਠੰਡਾ। ਅਤੇ ਫਿਰ ਹੈਪੀ ਪ੍ਰਿੰਸ ਨੇ ਕਿਹਾ ਕਿ ਹਾਂ, ਜਦੋਂ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਸਾਨੂੰ ਇਸੇ ਤਰ੍ਹਾਂ ਫੀਲ ਹੁੰਦਾ ਵਾ। ਅਤੇ ਉਸ ਤੋਂ ਬਾਅਦ ਜਿਹੜਾ ਸਵੈਲੋ ਸੀ ਉਹ ਸੋਚਣ ਲੱਗਿਆ ਅਤੇ ਉਸਨੂੰ ਨੀਂਦ ਆ ਗਈ। ਅਤੇ ਦੋਸਤੋ ਫਿਰ ਅਗਲੇ ਦਿਨ ਸਵੈਲੋ ਹੈਪੀ ਪ੍ਰਿੰਸ ਕੋਲ ਗਿਆ ਅਤੇ ਉਸਨੇ ਕਿਹਾ ਕਿ ਮੈਂ ਹੁਣ ਇਜਿਪਟ ਜਾ ਰਿਹਾ, ਮੇਰੇ ਸਾਥੀ ਇੰਤਜ਼ਾਰ ਕਰ ਰਹੇ ਨੇ, ਕੀ ਤੁਹਾਨੂੰ ਕੋਈ ਕੰਮ ਤਾਂ ਨਹੀਂ? ਫਿਰ ਹੈਪੀ ਪ੍ਰਿੰਸ ਨੇ ਬੋਲਿਆ ਕਿ ਸਵੈਲੋ ਤੂੰ ਅੱਜ ਇੱਕ ਰਾਤ ਹੋਰ ਮੇਰੇ ਨਾਲ ਰੁਕ ਸਕਦਾ ਹੈ? ਫਿਰ ਉਸ ਸਵੈਲੋ ਨੇ ਕਿਹਾ ਕਿ ਨਹੀਂ, ਮੇਰੇ ਜਿਹੜੇ ਸਾਥੀ ਨੇ ਉਹ ਮੇਰਾ ਇੰਤਜ਼ਾਰ ਕਰ ਰਹੇ ਨੇ। ਸਵੈਲੋ ਸਵੈਲੋ ਛੋਟੇ ਸਵੈਲੋ, ਰਾਜਕੁਮਾਰ ਨੇ ਇਹ ਗੱਲ ਕਹੀ, ਨਗਰ ਦੇ ਪਾਰ ਬਹੁਤ ਦੂਰ ਤੱਕ ਮੈਨੂੰ ਇੱਕ ਘਰ ਦੀ ਅਟਾਰੀ ਦੇ ਵਿੱਚ ਨੌਜਵਾਨ ਦਿਖਾਈ ਦੇ ਰਿਹਾ ਹੈ। ਉਹ ਕਾਗਜ਼ਾਂ ਨਾਲ ਭਰੀ ਮੇਜ਼ ਉੱਪਰ ਝੁਕਿਆ ਹੋਇਆ ਹੈ ਅਤੇ ਉਸਨੇ ਵਾਲ ਭੂਰੇ ਨੇ, ਠੀਕ ਹੈ ਜੀ, ਅਤੇ ਉਸਦੇ ਜਿਹੜੇ ਬੁੱਲ ਨੇ ਉਹ ਅਨਾਰ ਦੀ ਤਰ੍ਹਾਂ ਲਾਲ ਨੇ ਅਤੇ ਉਹ ਵੱਡੇ ਵੱਡੇ ਸੁਪਨੇ ਦੇਖਦਾ ਹੈ। ਉਸਨੇ ਇੱਕ ਸਕ੍ਰਿਪਟ ਤਿਆਰ ਕਰਨੀ ਹੈ ਪਰ ਠੰਡ ਬਹੁਤ ਹੋਣ ਦੇ ਕਰਕੇ ਉਸ ਤੋਂ ਜਿਹੜੀ ਸਕ੍ਰਿਪਟ ਆ ਉਹ ਅੱਗੇ ਨਹੀਂ ਲਿਖੀ ਜਾ ਰਹੀ ਅਤੇ ਜਿਹੜੀ ਉਸ ਕੋਲ ਬਾਲਣ ਆ ਉਹ ਵੀ ਹੁਣ ਖਤਮ ਹੋ ਚੁੱਕੀ ਆ। ਅਤੇ ਫਿਰ ਜਦੋਂ ਇਹ ਗੱਲ ਹੈਪੀ ਪ੍ਰਿੰਸ ਨੇ ਸਵੈਲੋ ਨੂੰ ਦੱਸੀ ਤਾਂ ਉਹ ਰਾਜ਼ੀ ਹੋ ਗਿਆ ਕਿ ਹਾਂ, ਹੁਣ ਮੈਂ ਇੱਕ ਹੋਰ ਰਾਤ ਤੇਰੇ ਨਾਲ ਇੱਥੇ ਰੁਕ ਜੂੰਗਾ ਅਤੇ ਤੇਰੀ ਮਦਦ ਕਰੂੰਗਾ। ਅਤੇ ਉਸ ਤੋਂ ਬਾਅਦ ਜਿਹੜਾ ਸਵੈਲੋ ਸੀ ਉਸਨੇ ਕਿਹਾ ਕਿ ਹੁਣ ਮੈਂ ਕੀ ਕਰਾਂ? ਹੈਪੀ ਪ੍ਰਿੰਸ ਨੇ ਕਿਹਾ, ਮੇਰੇ ਕੋਲ ਹੁਣ ਕੋਈ ਹੀਰਾ ਤਾਂ ਬਚਿਆ ਨਹੀਂ, ਮੇਰੇ ਕੋਲ ਮੇਰੀਆਂ ਦੋ ਅੱਖਾਂ ਬਚੀਆਂ ਨੇ। ਅਤੇ ਹੈਪੀ ਪ੍ਰਿੰਸ ਨੇ ਕਿਹਾ ਕਿ ਤੂੰ ਐਂ ਕਰ, ਮੇਰੀ ਇੱਕ ਅੱਖ ਕੱਢ ਕੇ ਲੈ ਜਾ ਅਤੇ ਉਸ ਵਿਅਕਤੀ ਨੂੰ ਦੇ ਦੇ ਜਿਸ ਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ, ਅਤੇ ਉਹ ਇਸ ਅੱਖ ਨੂੰ ਵੇਚ ਕੇ ਆਪਣੇ ਲਈ ਬਾਲਣ ਖਰੀਦ ਲਏਗਾ ਅਤੇ ਜਿਹੜੀ ਆਪਣੀ ਸਕ੍ਰਿਪਟ ਆ ਉਹ ਅੱਗੇ ਲਿਖ ਸਕੇਗਾ। ਅਤੇ ਦੋਸਤੋ ਜਿਹੜਾ ਆਹ ਸਵੈਲੋ ਸੀ ਉਸਨੇ ਕਿਹਾ ਕਿ ਮੈਂ ਇਹ ਤੇਰੀ ਅੱਖ ਨਹੀਂ ਕੱਢੂੰਗਾ, ਜੇ ਮੈਂ ਤੇਰੀ ਅੱਖ ਕੱਢਦੀ ਤਾਂ ਫਿਰ ਤੂੰ ਦੇਖੇਗਾ ਕਿਵੇਂ, ਤੇਰੀ ਇੱਕ ਅੱਖ ਰਹਿ ਜੂਗੀ ਅਤੇ ਤੈਨੂੰ ਬਹੁਤ ਜ਼ਿਆਦਾ ਦਿੱਕਤ ਹੋਊਗੀ। ਪਰ ਫਿਰ ਜਿਹੜਾ ਪ੍ਰਿੰਸ ਸੀਗਾ ਹੈਪੀ ਪ੍ਰਿੰਸ ਉਹਨੇ ਕਿਹਾ ਕਿ ਜਿਸ ਤਰ੍ਹਾਂ ਤੈਨੂੰ ਮੈਂ ਕਹਿ ਰਿਹਾ ਕਿ ਤੂੰ ਉਸੇ ਤਰ੍ਹਾਂ ਕਰ। ਅਤੇ ਉਸੇ ਤਰ੍ਹਾਂ ਫਿਰ ਸਵੈਲੋ ਨੇ ਕੀਤਾ, ਉਸਨੇ ਆਪਣੀ ਚੁੰਝ ਦੇ ਨਾਲ ਇੱਕ ਅੱਖ ਕੱਢੀ ਹੈਪੀ ਪ੍ਰਿੰਸ ਦੇ ਸਟੈਚੂ ਵਿੱਚੋਂ ਅਤੇ ਉਸ ਤੋਂ ਬਾਅਦ ਲੈ ਕੇ ਚੱਲ ਪਿਆ। ਅਤੇ ਆਖਿਰ ਦੇ ਵਿੱਚ ਉਹ ਅਟਾਰੀ ਪਹੁੰਚਿਆ ਅਤੇ ਉਸਨੇ ਉਸ ਵਿਅਕਤੀ ਦੇ ਘਰ ਦੇ ਵਿੱਚ ਪ੍ਰਵੇਸ਼ ਕੀਤਾ। ਪ੍ਰਵੇਸ਼ ਕਿਵੇਂ ਕੀਤਾ? ਜਿਹੜੀ ਵਿਅਕਤੀ ਦਾ ਜਿਹੜਾ ਘਰ ਸੀਗਾ ਉਸਦਾ ਜਿਹੜਾ ਛੱਤ ਸੀ, ਛੱਤ ਦੇ ਵਿੱਚ ਸੁਰਾਖ ਸੀਗਾ ਅਤੇ ਉਹ ਸੁਰਾਖ ਦੇ ਅੰਦਰ ਵੜ ਕੇ ਉਸਦੇ ਘਰ ਦੇ ਅੰਦਰ ਪ੍ਰਵੇਸ਼ ਕਰ ਗਿਆ। ਅਤੇ ਉਸਨੇ ਕੀ ਕੀਤਾ, ਜਿਹੜੀ ਮੇਜ਼ ਦੇ ਵਿੱਚ ਉਹ ਮੁਰਝਾ ਕੇ ਬੈਠਾ ਹੋਇਆ ਸੀਗਾ ਆਪਣਾ ਸਿਰ, ਅਤੇ ਫਿਰ ਉਸਨੇ ਜਿਹੜੀ ਹੈਪੀ ਪ੍ਰਿੰਸ ਦੀ ਜਿਹੜੀ ਸਫਾਇਰ ਵਾਲੀ ਅੱਖ ਸੀਗੀ ਉਹ ਉੱਥੇ ਰੱਖਤੀ। ਠੀਕ ਹੈ ਜੀ, ਅਤੇ ਫਿਰ ਉਹ ਹੈਪੀ ਪ੍ਰਿੰਸ ਕੋਲ ਵਾਪਸ ਆ ਗਿਆ। ਅਤੇ ਹੁਣ ਦੋਸਤੋ ਜਿਹੜਾ ਉਹ ਵਿਅਕਤੀ ਸੀ ਉਹ ਕੀ ਕਰੂਗਾ? ਉਹ ਜਿਹੜੀ ਸਫਾਇਰ ਜਿਹੜੀ ਅੱਖ ਆ ਉਹ ਵੇਚ ਕੇ ਕਿਸੇ ਜਵੈਲਰੀ ਸ਼ੋਪ ਦੇ ਵਿੱਚ ਆਪਣੇ ਲਈ ਬਾਲਣ ਖਰੀਦ ਲੂਗਾ ਅਤੇ ਆਪਣੀ ਠੰਡੀ ਤੋਂ ਰਾਹਤ ਪਾਊ, ਫਿਰ ਆਪਣੀ ਜਿਹੜੀ ਜਿਹੜੀ ਸਕ੍ਰਿਪਟ ਆ ਉਹ ਅੱਗੇ ਲਿਖ ਸਕੇਗਾ। ਅਤੇ ਦੋਸਤੋ ਇਸ ਤੋਂ ਬਾਅਦ ਜਿਹੜਾ ਉਹ ਵਿਅਕਤੀ ਸੀ ਉਹ ਬਹੁਤ ਹੀ ਜ਼ਿਆਦਾ ਪ੍ਰਸੰਨ ਹੋਇਆ। ਉਸਨੇ ਸੋਚਿਆ ਕਿ ਕਿਸੇ ਚੰਗੇ ਵਿਅਕਤੀ ਨੇ ਇਹ ਕੰਮ ਕੀਤਾ ਹੋਊ, ਉਹਦੇ ਲਈ ਕੋਈ ਇਹ ਚੀਜ਼ ਰੱਖ ਕੇ ਗਿਆ ਵਾ, ਅਤੇ ਉਸਨੂੰ ਬਹੁਤ ਜ਼ਿਆਦਾ ਪ੍ਰਸੰਨਤਾ ਹੋਈ। ਅਤੇ ਉਸ ਤੋਂ ਅਗਲੇ ਦਿਨ ਬਾਅਦ ਜਿਹੜਾ ਸਵੈਲੋ ਸੀਗਾ ਉਹ ਹੈਪੀ ਪ੍ਰਿੰਸ ਕੋਲ ਗਿਆ ਅਤੇ ਉਸਨੇ ਕਿਹਾ ਕਿ ਹੈਪੀ ਪ੍ਰਿੰਸ ਹੁਣ ਮੈਂ ਚੱਲਿਆ, ਮੇਰੇ ਜਿਹੜੇ ਸਾਥੀ ਨੇ ਉਹ ਇੰਤਜ਼ਾਰ ਕਰ ਰਹੇ ਆ ਅਤੇ ਇੱਥੇ ਹੁਣ ਕਾਫੀ ਜ਼ਿਆਦਾ ਸਰਦੀ ਪੈ ਰਹੀ ਆ, ਜੇ ਇੰਨੀ ਇੱਥੇ ਸਰਦੀ ਰਹੀ ਤਾਂ ਮੈਂ ਮਰ ਜਾਵਾਂਗਾ, ਅਤੇ ਜਿੱਥੇ ਮੈਂ ਇਜਿਪਟ ਚੱਲਿਆ ਵਾਂ ਉੱਥੇ ਬਹੁਤ ਜ਼ਿਆਦਾ ਗਰਮੀ ਹੈ ਅਤੇ ਧੁੱਪ ਵੀ ਬਹੁਤ ਵਧੀਆ ਪੈਂਦੀ ਹੈ, ਅਤੇ ਦਰਖਤ 'ਤੇ ਮੈਂ ਬੈਠੂੰਗਾ ਅਤੇ ਮੇਰੇ ਜਿਹੜੇ ਸਾਥੀ ਹੋਣਗੇ ਉਹ ਵੀ ਮੇਰੇ ਨਾਲ ਹੋਣਗੇ। ਅਤੇ ਫਿਰ ਉਸਨੇ ਜਿਹੜਾ ਹੈਪੀ ਪ੍ਰਿੰਸ ਆ ਉਸਨੇ ਕਿਹਾ, ਸਵੈਲੋ ਸਵੈਲੋ ਉਹ ਛੋਟੇ ਸਵੈਲੋ, ਉਸਨੇ ਕਿਹਾ ਕਿ ਮੈਂ ਇੱਥੋਂ ਤੋਂ ਦੇਖ ਪਾ ਰਿਹਾ ਹਾਂ ਕਿ ਥੱਲੇ ਚੁਰਾਹੇ ਦੇ ਵਿੱਚ ਇੱਕ ਲੜਕੀ ਖੜੀ ਹੈ ਅਤੇ ਉਸਦੀ ਜਿਹੜੀ ਮਾਚਿਸਾਂ ਦੀ ਪੈਕੇਟ ਸੀਗਾ ਉਹ ਨਾਲੀ ਦੇ ਵਿੱਚ ਗਿਰ ਗਈ ਹੈ ਅਤੇ ਹੁਣ ਉਹ ਸੋਚ ਰਹੀ ਹੈ ਕਿ ਹੁਣ ਮੈਂ ਕੀ ਹੋਊਗਾ। ਠੀਕ ਹੈ, ਕਿਉਂਕਿ ਉਸਦੇ ਪਿਤਾ ਨੇ ਕਿਹਾ ਸੀਗਾ ਕਿ ਤੂੰ ਮਾਚਿਸਾਂ ਵੇਚ ਕੇ ਪੈਸੇ ਕਮਾ ਕੇ ਲੈ ਕੇ ਆਉਣੇ ਆ,
ਪਰ ਹੁਣ ਉਸਦੀਆਂ ਜੇ ਮਾਚਿਸਾਂ ਨੇ ਗਿਰ ਗਈਆਂ ਨੇ, ਅਗਰ ਉਹ ਖਾਲੀ ਹੱਥ ਘਰ ਜਾਵੇਗੀ ਤਾਂ ਉਸਦਾ ਜਿਹੜਾ ਡੈਡੀ ਆ ਉਸਨੂੰ ਕੁੱਟੇਗਾ। ਅਤੇ ਇਸ ਲਈ ਉਸਨੇ ਕੀ ਕਿਹਾ ਕਿ ਜਿਹੜੀ ਮੇਰੀ ਦੂਸਰੀ ਅੱਖ ਦਾ ਜਿਹੜਾ ਆਹ ਸਫਾਇਰ ਬੱਚਿਆ ਵਾ, ਠੀਕ ਹੈ ਜੀ, ਅੱਖ ਬੱਚੀ ਆ, ਇਹ ਤੂੰ ਉਸ ਬੱਚੀ ਨੂੰ ਦੇ ਆ। ਅਤੇ ਫਿਰ ਜਿਹੜਾ ਸਵੈਲੋ ਸੀਗਾ ਉਸਨੇ ਕਿਹਾ, ਹੈਪੀ ਪ੍ਰਿੰਸ, ਮੈਂ ਇੱਥੇ ਇੱਕ ਹੋਰ ਰਾਤ ਰੁਕ ਜਾਊਂਗਾ, ਪਰ ਮੈਂ ਜਿਹੜੀ ਤੇਰੀ ਅੱਖਾਂ ਦੂਸਰੀ ਵਾਲੀ ਉਹ ਨਹੀਂ ਕੱਢੂੰਗਾ। ਜੇ ਮੈਂ ਇਹ ਅੱਖ ਕੱਢ ਦਿੱਤੀ ਤਾਂ ਤੂੰ ਪੂਰਾ ਅੰਨਾ ਹੋ ਜਾਏਗਾ ਅਤੇ ਤੈਨੂੰ ਕੁਛ ਵੀ ਦਿਖਾਊ ਨਹੀਂ ਦਊਗਾ। ਪਰ ਜਿਹੜਾ ਹੈਪੀ ਪ੍ਰਿੰਸ ਆ ਉਹ ਬੋਲਿਆ ਕਿ ਮੈਂ ਜਿਵੇਂ ਤੈਨੂੰ ਕਹਿੰਦਾ ਤੂੰ ਉਵੇਂ ਹੀ ਕਰ, ਠੀਕ ਹੈ। ਅਤੇ ਜਿਹੜਾ ਸਵੈਲੋ ਸੀ ਵਿਚਾਰਾ ਉਹ ਵੀ ਮਜਬੂਰ ਹੋ ਗਿਆ ਅਤੇ ਉਸਨੂੰ ਇਹ ਕਰਨਾ ਹੀ ਪਿਆ। ਅਤੇ ਫਿਰ ਕੀ ਸੀਗਾ, ਸਵੈਲੋ ਨੇ ਉਸਦੀ ਦੂਸਰੀ ਅੱਖ ਚੁੰਝ ਨਾਲ ਕੱਢੀ ਅਤੇ ਥੱਲੇ ਲਿਜਾ ਕੇ ਉਸ ਲੜਕੀ ਦੇ ਸਿਰਕਾ ਦਿੱਤੀ। ਅਤੇ ਫਿਰ ਜਦੋਂ ਲੜਕੀ ਨੂੰ ਉਹ ਜਿਹੜੀ ਅੱਖ ਮਿਲੀ ਸਫਾਇਰ ਵਾਲੀ ਤਾਂ ਉਹ ਬਹੁਤ ਖੁਸ਼ ਹੋ ਗਈ, ਹਾਏ ਕਿੰਨਾ ਸੋਹਣਾ ਵਾ ਇਹ, ਹੁਣ ਮੈਂ ਆਪਣੇ ਘਰ ਲੈ ਕੇ ਜਾਊਂਗੀ, ਆਪਣੇ ਡੈਡੀ ਨੂੰ ਦੇ ਦੂੰਗੀ। ਅਤੇ ਇਸ ਤਰ੍ਹਾਂ ਫਿਰ ਉਹ ਲੜਕੀ ਆਪਣੇ ਘਰ ਉਹ ਲੈ ਗਈ, ਠੀਕ ਹੈ ਜੀ। ਅਤੇ ਫਿਰ ਜਿਹੜਾ ਹੈਪੀ ਪ੍ਰਿੰਸ ਕੋਲ ਉਹ ਜਿਹੜਾ ਚਿੜੀਆ ਸੀਗਾ, ਯਾਨੀ ਕਿ ਸਵੈਲੋ ਸੀ ਜਿਹੜਾ, ਉਹ ਵਾਪਸ ਆਇਆ ਅਤੇ ਉਸਨੂੰ ਬਹੁਤ ਹੀ ਦੁੱਖ ਹੋਇਆ ਕਿ ਹੁਣ ਜਿਹੜਾ ਹੈਪੀ ਪ੍ਰਿੰਸ ਆ ਕੁਛ ਨਹੀਂ ਦੇਖ ਸਕਦਾ, ਠੀਕ ਹੈ ਜੀ। ਅਤੇ ਫਿਰ ਜਿਹੜਾ ਸਵੈਲੋ ਆ, ਸਵੈਲੋ ਨੇ ਕਿਹਾ ਕਿ ਹੈਪੀ ਪ੍ਰਿੰਸ ਹੁਣ ਮੈਂ ਤੇਰੇ ਕੋਲ ਸਾਰੀ ਜ਼ਿੰਦਗੀ ਤੇਰੇ ਕੋਲ ਹੀ ਰਹੂ। ਅਤੇ ਫਿਰ ਜਿਹੜਾ ਸਵੈਲੋ ਸੀਗਾ ਉਹ ਹੈਪੀ ਪ੍ਰਿੰਸ ਦੇ ਪੈਰਾਂ ਦੇ ਕੋਲ ਸੋ ਗਿਆ। ਅਤੇ ਫਿਰ ਅਗਲੇ ਦਿਨ ਹੈਪੀ ਪ੍ਰਿੰਸ ਨੇ ਸਵੈਲੋ ਨੂੰ ਕਿਹਾ, ਤੂੰ ਮੇਰੇ ਨਗਰ ਦੇ ਉੱਪਰ ਉੱਡ ਕੇ ਜਾ ਅਤੇ ਮੈਨੂੰ ਦੱਸ ਕਿ ਤੈਨੂੰ ਉੱਥੇ ਕੀ ਦਿਖਾਈ ਦਿੰਦਾ ਹੈ। ਇਸ ਲਈ ਜਿਹੜਾ ਸਵੈਲੋ ਸੀਗਾ ਉਹ ਨਗਰ ਦੇ ਉੱਪਰ ਉੱਡ ਕੇ ਗਿਆ ਅਤੇ ਉਸਨੇ ਅਮੀਰ ਲੋਕਾਂ ਨੂੰ ਦੇਖਿਆ ਅਤੇ ਗਰੀਬ ਲੋਕਾਂ ਨੂੰ ਦੇਖਿਆ। ਜਿਹੜੇ ਅਮੀਰ ਲੋਕ ਸੀਗੇ ਉਹ ਤਾਂ ਬਹੁਤ ਹੀ ਜ਼ਿਆਦਾ ਖੁਸ਼ੀ ਸੀਗੇ, ਸਾਰਿਆਂ ਨੇ ਖੁਸ਼ੀ ਮਨਾ ਰਹੇ ਸੀਗੇ, ਵਧੀਆ ਵਧੀਆ ਪਕਵਾਨ ਖਾਂਦੇ ਸੀਗੇ, ਵਧੀਆ ਪਹਿਨਦੇ ਸੀਗੇ, ਵਧੀਆ ਨਾਲ ਖੇਡਦੇ ਸੀਗੇ, ਠੀਕ ਹੈ ਜੀ, ਵਧੀਆ ਵਧੀਆ ਰਹਿੰਦੇ ਸੀਗੇ। ਪਰ ਜਿਹੜੇ ਲੋਕ ਗਰੀਬ ਸੀਗੇ ਉਹਨਾਂ ਨੂੰ ਖਾਣ ਨੂੰ ਵੀ ਨਹੀਂ ਮਿਲਦਾ ਸੀਗਾ ਅਤੇ ਬਹੁਤ ਜ਼ਿਆਦਾ ਦੁੱਖ ਹੁੰਦੀ ਸੀਗੀ। ਇੱਕ ਵਾਰ ਉਸਨੇ ਦੇਖਿਆ ਕਿ ਇੱਕ ਪੁੱਲ ਆ, ਪੁੱਲ ਦਾ ਗੁਲਾਈਦਾਰ ਇੱਕ ਛੱਤ ਸੀਗੀ, ਉਸ 'ਤੇ ਦੋ ਛੋਟੇ ਲੜਕੇ ਨਾ ਸੋਏ ਹੋਏ ਸੀਗੇ ਅਤੇ ਬਹੁਤ ਜ਼ਿਆਦਾ ਠੰਡ ਪੈ ਰਹੀ ਸੀਗੀ, ਉਹ ਆਪਣੇ ਆਪ ਨੂੰ ਗਰਮ ਕਰਨ ਦਾ ਯਤਨ ਕਰ ਰਹੇ ਸੀਗੇ ਇੱਕ ਦੂਜੇ ਵਿੱਚ ਬਾਹਾਂ ਪਾ ਕੇ। ਠੀਕ, ਜਦੋਂ ਇਹ ਦੋ ਜਵਾਕ ਸੋਏ ਹੋਏ ਸੀਗੇ ਫਿਰ ਉੱਥੇ ਅਚਾਨਕ ਇੱਕ ਚੌਕੀਦਾਰ ਆ ਗਿਆ ਅਤੇ ਚੌਕੀਦਾਰ ਚਿਲਾਇਆ, ਇੱਥੋਂ ਭੱਜ ਜਾਓ, ਇਹ ਕੋਈ ਸੌਣ ਵਾਲੀ ਜਗ੍ਹਾ ਨਹੀਂ ਹੈ। ਅਤੇ ਉਸ ਵਕਤ ਮੀਂਹ ਪੈ ਰਿਹਾ ਸੀਗਾ ਅਤੇ ਜਿਹੜੇ ਉਹ ਜਵਾਕ ਸੀਗੇ ਦੋ ਉਹ ਉੱਧਰੋਂ ਚਲੇ ਗਏ ਅਤੇ ਉਹਨਾਂ ਨੂੰ ਮੀਂਹ ਦੇ ਵਿੱਚ ਹੀ ਰਹਿਣਾ ਪਿਆ। ਅਤੇ ਫਿਰ ਕੀ ਸੀ, ਸਵੈਲੋ ਨੇ ਇਹ ਸਾਰਾ ਕੁਝ ਦੇਖ ਲਿਆ ਅਤੇ ਉਸਨੇ ਜਾ ਕੇ ਹੈਪੀ ਪ੍ਰਿੰਸ ਨੂੰ ਦੱਸ ਦਿੱਤਾ। ਅਤੇ ਦੋਸਤੋ ਫਿਰ ਕੀ ਸੀ, ਹੈਪੀ ਪ੍ਰਿੰਸ ਨੇ ਕਿਹਾ ਕਿ ਮੈਂ ਸੋਨੇ ਦੇ ਬਰੀਕ ਪੱਤਰੀਆਂ ਨਾਲ ਟੱਕਿਆ ਹੋਇਆ ਵਾ। ਰਾਜਕੁਮਾਰ ਨੇ ਕਿਹਾ ਕਿ ਤੂੰ ਇਸ ਤਰ੍ਹਾਂ ਕਰ ਕਿ ਜਿਹੜੀ ਇਹ ਬਰੀਕ ਪੱਤਰੀਆਂ ਨੇ ਸੋਨੇ ਦੀਆਂ ਤੂੰ ਇਹਨਾਂ ਨੂੰ ਉਖਾੜ ਕੇ ਲੈ ਜਾ ਅਤੇ ਗਰੀਬਾਂ ਦੇ ਵਿੱਚ ਵੰਡ ਦੇ। ਜਿਉਂਦੇ ਲੋਕ ਆਮ ਤੌਰ 'ਤੇ ਇਹੀ ਸੋਚਦੇ ਨੇ ਕਿ ਸੋਨਾ ਹੀ ਉਹਨਾਂ ਨੂੰ ਖੁਸ਼ ਕਰ ਸਕਦਾ ਹੈ, ਜੋ ਕਿ ਅਸੀਂ ਸੋਚਦੇ ਹੀ ਹਾਂ, ਮੈਂਟੈਲਿਟੀ ਹਿਊਮਨ ਦੀ ਮੈਂਟੈਲਿਟੀ ਹੀ ਇਸ ਤਰ੍ਹਾਂ ਦੀ ਹੁੰਦੀ ਹੈ। ਅਤੇ ਦੋਸਤੋ ਫਿਰ ਕਿਸੇ ਸਵੈਲੋ ਮਜਬੂਰ ਹੋ ਕੇ ਉਸਨੇ ਇੱਕ ਇੱਕ ਪੱਤਰਾ ਕਰਕੇ, ਯਾਨੀ ਕਿ ਇੱਕ ਇੱਕ ਜਿਹੜੇ ਗੋਲਡ ਦੇ ਜਿਹੜੇ ਪੱਤਰ ਸੀਗੇ ਉਹ ਕੱਢ ਕੱਢ ਕੇ ਹੈਪੀ ਪ੍ਰਿੰਸ ਦੇ ਵਿੱਚੋਂ ਸਾਰੇ ਗਰੀਬ ਲੋਕਾਂ ਦੇ ਵਿੱਚ ਵੰਡ ਦਿੱਤੇ ਅਤੇ ਸਾਰੇ ਜਣੇ ਖੁਸ਼ ਰਹਿਣ ਲੱਗ ਗਏ ਜਿਹੜੇ ਗਰੀਬ ਸੀਗੇ। ਅਤੇ ਇਸ ਤਰ੍ਹਾਂ ਕਰਕੇ ਦੋਸਤੋ ਇੱਕ ਵੀ ਪੱਤਰ ਹੁਣ ਜਿਹੜਾ ਗੋਲਡ ਵਾਲਾ ਹੈਪੀ ਪ੍ਰਿੰਸ ਦੇ ਸਰੀਰ 'ਤੇ ਨਹੀਂ ਸੀ, ਉਹ ਹੁਣ ਭੂਰਾ ਅਤੇ ਭੱਦਾ ਦਿਖਾਈ ਦੇ ਰਿਹਾ ਸੀਗਾ। ਠੀਕ, ਅਤੇ ਦੋਸਤੋ ਇਸ ਤੋਂ ਬਾਅਦ ਜਿਹੜਾ ਇਹ ਇਹਨਾਂ ਦਾ ਇਲਾਕਾ ਸੀਗਾ ਨਗਰ ਦੇ ਵਿੱਚ ਬਹੁਤ ਜ਼ਿਆਦਾ ਠੰਡ ਪੈਂਦੀ ਸੀਗੀ। ਅਤੇ ਦੋਸਤੋ ਇੱਥੇ ਬਹੁਤ ਜ਼ਿਆਦਾ ਠੰਡ ਪੈ ਰਹੀ ਸੀਗੀ, ਲੋਕਾਂ ਨੇ ਸਾਰਿਆਂ ਨੇ ਸਵੈਟਰ ਪਾ ਲਏ, ਠੀਕ ਹੈ ਜੀ, ਪਰ ਜਿਹੜਾ ਸਵੈਲੋ ਸੀਗਾ ਉਹ ਬਹੁਤ ਜ਼ਿਆਦਾ ਉਸਨੂੰ ਠੰਡ ਲੱਗ ਰਹੀ ਸੀ ਅਤੇ ਉਸਨੂੰ ਕੋਈ ਵੀ ਮਦਦ ਲਈ ਅੱਗੇ ਨਹੀਂ ਆਇਆ ਉਸਦੀ। ਠੀਕ ਹੈ ਜੀ, ਸਵੈਲੋ ਆਖਿਰ ਦੇ ਵਿੱਚ ਇੰਨਾ ਜ਼ਿਆਦਾ ਫੜਫੜਾ ਰਿਹਾ ਸੀਗਾ, ਆਪਣੇ ਆਪ ਨੂੰ ਗਰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਉਹ ਆਖਿਰ ਦੇ ਵਿੱਚ ਜਾਣ ਗਿਆ ਕਿ ਹੁਣ ਉਸਦੀ ਮੌਤ ਨਿਸ਼ਚਿਤ ਹੈ। ਹੁਣ ਉਸਦੇ ਕੋਲ ਇੰਨੀ ਹੀ ਤਾਕਤ ਬਚੀ ਸੀ ਕਿ ਉਹ ਹੈਪੀ ਪ੍ਰਿੰਸ ਦੇ ਮੋਢੇ ਤੱਕ ਪਹੁੰਚ ਸਕੇ। ਅਤੇ ਦੋਸਤੋ ਹੁਣ ਸਵੈਲੋ ਅਤੇ ਹੈਪੀ ਪ੍ਰਿੰਸ ਦੇ ਵਿੱਚ ਆਖਰੀ ਵਾਰਤਾਲਾਪ ਹੋਊਗੀ, ਇਸ ਤੋਂ ਬਾਅਦ ਜਿਹੜਾ ਸਵੈਲੋ ਆ ਉਸਦੀ ਮੌਤ ਹੋ ਜੂਗੀ। ਅਤੇ ਹੁਣ ਮੈਂ ਤੁਹਾਨੂੰ ਲਾਈਨ ਟੂ ਲਾਈਨ ਦੱਸੂੰਗਾ ਸਵੈਲੋ ਅਤੇ ਪ੍ਰਿੰਸ ਦੇ ਵਿੱਚ ਕੀ ਗੱਲਬਾਤ ਹੋਈ। ਅਤੇ ਸਭ ਤੋਂ ਪਹਿਲਾਂ ਸਵੈਲੋ ਬੋਲਦਾ ਹੈ, ਅਲਵਿਦਾ ਪਿਆਰੇ ਰਾਜਕੁਮਾਰ, ਕੀ ਤੂੰ ਮੈਨੂੰ ਆਪਣਾ ਹੱਥ ਚੁੰਮਣ ਦੇਵੇਂਗਾ? ਅਤੇ ਉਸ ਤੋਂ ਬਾਅਦ ਪ੍ਰਿੰਸ ਬੋਲਦਾ ਹੈ, ਮੈਨੂੰ ਬਹੁਤ ਖੁਸ਼ੀ ਹੋਈ ਕਿ ਤੂੰ ਹੁਣ ਇਜਿਪਟ ਜਾ ਰਿਹਾ ਹੈ, ਤੂੰ ਇੱਥੇ ਬਹੁਤ ਦੇਰ ਤੱਕ ਰੁਕਿਆ ਰਿਹਾ, ਪਰ ਤੈਨੂੰ ਮੇਰੇ ਬੁੱਲਾਂ ਉੱਪਰ ਚੁੰਮਣਾ ਪਵੇਗਾ ਕਿਉਂਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਉਸ ਤੋਂ ਬਾਅਦ ਜਿਹੜਾ ਸਵੈਲੋ ਆ ਉਸਨੇ ਕਿਹਾ ਕਿ ਮੈਂ ਇਜਿਪਟ ਨਹੀਂ ਜਾ ਰਿਹਾ ਵਾਂ, ਮੈਂ ਮੌਤ ਦੇ ਘਰ ਜਾ ਰਿਹਾ ਹਾਂ, ਮੌਤ ਨੀਂਦ ਦਾ ਭਰਾ ਹੈ, ਕੀ ਅਜਿਹਾ ਨਹੀਂ ਹੈ? ਉਸ ਤੋਂ ਬਾਅਦ ਕੀ ਸੀ ਦੋਸਤੋ, ਉਸਨੇ ਰਾਜਕੁਮਾਰ ਦੇ ਬੁੱਲਾਂ ਉੱਪਰ ਚੁੰਮਿਆ ਅਤੇ ਮਰ ਕੇ ਉਸਦੇ ਪੈਰਾਂ ਵਿੱਚ ਡਿੱਗ ਗਿਆ। ਅਤੇ ਦੋਸਤੋ ਉਸ ਤੋਂ ਬਾਅਦ ਬੁੱਤ ਦੇ ਅੰਦਰ ਵੀ ਇੱਕ ਤਰੇੜ ਦੀ ਅਨੋਖੀ ਆਵਾਜ਼ ਸੁਣਾਈ ਦਿੱਤੀ, ਜਿਵੇਂ ਕਿ ਕੁਛ ਟੁੱਟ ਗਿਆ ਹੋਵੇ। ਅਸਲ ਦੇ ਵਿੱਚ ਦੋਸਤੋ ਉਹ ਇੱਕ ਦਿਲ ਟੁੱਟਿਆ ਸੀ, ਸਿੱਕੇ ਦਾ ਦਿਲ ਟੁੱਟਿਆ ਸੀ ਜੋ ਕਿ ਸਟੈਚੂ ਦੇ ਅੰਦਰ ਸੀਗਾ। ਅਤੇ ਦੋਸਤੋ ਇਸ ਤਰ੍ਹਾਂ ਹੀ ਇੱਕ ਨਿਸ਼ਚਿਤ ਭਿਆਨਕ ਢੰਗ ਨਾਲ ਸਖਤ ਕੋਰਾ ਪੈ ਰਿਹਾ ਸੀਗਾ। ਅਤੇ ਦੋਸਤੋ ਇਸ ਤਰ੍ਹਾਂ ਇਹਨਾਂ ਦੀ ਗੱਲਬਾਤ ਜਿਹੜੀ ਉਹ ਖਤਮ ਹੋਈ ਅਤੇ ਦੋਨਾਂ ਉੱਪਰ ਚਲੇ ਗਏ। ਅਤੇ ਦੋਸਤੋ ਅਗਲੇ ਦਿਨ ਜਿਹੜੇ ਨਗਰ ਨਿਗਮ ਦੇ ਮੈਂਬਰ ਸੀ ਉਹਨਾਂ ਨੇ ਚੁਰਾਹੇ ਦੇ ਵਿੱਚ ਦੇਖਿਆ ਕਿ ਜਿਹੜਾ ਹੈਪੀ ਪ੍ਰਿੰਸ ਦਾ ਜਿਹੜਾ ਸਟੈਚੂ ਸੀਗਾ ਉਹ ਹੁਣ ਬਹੁਤ ਹੀ ਜ਼ਿਆਦਾ ਭੱਦਾ ਲੱਗ ਰਿਹਾ ਸੀਗਾ, ਉਸਦੀਆਂ ਅੱਖਾਂ ਵੀ ਨਹੀਂ ਸੀਗੀਆਂ ਹੁਣ, ਠੀਕ ਹੈ ਜੀ। ਅਤੇ ਜਿਹੜਾ ਉਸਦੀ ਤਲਵਾਰ ਦੇ ਉੱਪਰ ਜਿਹੜਾ ਹੀਰਾ ਸੀਗਾ ਉਹ ਵੀ ਗਾਇਬ ਹੋ ਚੁੱਕਿਆ ਸੀ। ਅਤੇ ਦੋਸਤੋ ਉਸ ਤੋਂ ਬਾਅਦ ਜਿਹੜਾ ਉਸਦੇ ਪੈਰਾਂ ਦੇ ਹੇਠਾਂ ਇੱਕ ਜਿਹੜਾ ਸਵੈਲੋ ਵੀ
ਪਰ ਦੋਸਤੋ ਜਦੋਂ ਉਸਨੂੰ ਅੱਗ ਦੇ ਵਿੱਚ ਜਲਾਉਣ ਲੱਗੇ ਤਾਂ ਜਿਹੜਾ ਹੈਪੀ ਪ੍ਰਿੰਸ ਦਾ ਜਿਹੜਾ ਦਿਲ ਸੀ ਉਹ ਨਹੀਂ ਜਲਿਆ ਅਤੇ ਫਿਰ ਦੋਸਤੋ ਕੀ ਕੀਤਾ, ਜਿਹੜਾ ਦਿਲ ਸੀਗਾ ਜਿੱਥੇ ਉਸਨੇ ਉਹ ਸਵੈਲੋ ਨੂੰ ਛਿੱਟਿਆ ਸੀਗਾ ਉਹੀ ਦਿਲ ਨੂੰ ਚੱਕ ਕੇ ਉਹ ਸਵੈਲੋ ਦੇ ਕੋਲ ਛਿੜ ਦਿੱਤਾ। ਅਤੇ ਦੋਸਤੋ ਇਹ ਸਾਰੀ ਘਟਨਾ ਤੋਂ ਬਾਅਦ ਭਗਵਾਨ ਨੇ ਆਪਣੇ ਦੇਵਦੂਤਾਂ ਨੂੰ ਕਿਹਾ ਕਿ ਤੁਸੀਂ ਹੁਣ ਨਗਰ ਦੇ ਵਿੱਚ ਜਾਓ ਅਤੇ ਜਿਹੜੀ ਵੀ ਉੱਥੇ ਦੀ ਕੀਮਤੀ ਚੀਜ਼ ਹੈ ਉਹ ਮੇਰੇ ਕੋਲ ਲੈ ਕੇ ਆਓ। ਅਤੇ ਫਿਰ ਜਿਹੜੇ ਦੇਵਦੂਤ ਸੀਗੇ ਉਹ ਨਗਰ ਦੇ ਵਿੱਚ ਆਏ, ਉਹਨਾਂ ਨੇ ਸਵੈਲੋ ਨੂੰ ਅਤੇ ਜਿਹੜਾ ਹੈਪੀ ਪ੍ਰਿੰਸ ਦਾ ਜਿਹੜਾ ਦਿਲ ਸੀਗਾ ਸਿੱਕੇ ਦਾ ਉਹ ਚੱਕਿਆ ਅਤੇ ਭਗਵਾਨ ਨੂੰ ਦੇ ਦਿੱਤਾ ਜਾ ਕੇ। ਅਤੇ ਫਿਰ ਭਗਵਾਨ ਨੇ ਕਿਹਾ ਕਿ ਤੁਸੀਂ ਬਹੁਤ ਹੀ ਠੀਕ ਚੋਣ ਕੀਤੀ ਹੈ। ਭਗਵਾਨ ਨੇ ਕਿਹਾ ਕਿਉਂਕਿ ਮੇਰੇ ਸਵਰਗ ਵਾਲੇ ਬਗੀਚੇ ਵਿੱਚ ਇਹ ਛੋਟਾ ਪੰਛੀ ਭਵਿੱਖ ਵਿੱਚ ਸਦਾ ਦੇ ਲਈ ਗਾਇਆ ਕਰੇਗਾ ਅਤੇ ਹੈਪੀ ਪ੍ਰਿੰਸ ਮੇਰੇ ਸੁਨਹਿਰੀ ਨਗਰ ਵਿੱਚ ਮੇਰਾ ਗੁਣਗਾਨ ਕਰਿਆ ਕਰੇਗਾ। ਅਤੇ ਦੋਸਤੋ ਬਸ ਤੁਹਾਡਾ ਚੈਪਟਰ ਹੁਣ ਇੱਥੇ ਹੀ ਖਤਮ ਹੁੰਦਾ ਵਾ। ਅਤੇ ਦੋਸਤੋ ਜਿਹੜਾ ਤੁਹਾਡਾ ਚੈਪਟਰ ਸੀਗਾ ਦਾ ਹੈਪੀ ਪ੍ਰਿੰਸ ਇਹ ਕੰਪਲੀਟ ਹੋ ਚੁੱਕਿਆ ਵਾ, ਜੋ ਕਿ ਰਾਈਟਰ ਹੈਗੇ ਆ ਓਸਕਰ ਵਾਈਲਡ। ਅਤੇ ਦੋਸਤੋ ਹੁਣ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡਾ ਸੈਕਿੰਡ ਚੈਪਟਰ ਜੋ ਕਿ ਹੈਗਾ ਵਾ 10th ਕਲਾਸ ਵਾਲਿਆਂ ਦਾ, ਵੇਅਰ ਇਜ਼ ਸਾਇੰਸ ਟੇਕਿੰਗ ਅਸ, ਅਤੇ ਇਸਦੇ ਰਾਈਟਰ ਹੈਗੇ ਆ ਡਾਕਟਰ SW ਪੈਨੀ ਕਿਊਕ, ਠੀਕ ਹੈ ਜੀ। ਅਤੇ ਹੁਣ ਆਪਾਂ ਇਹ ਚੈਪਟਰ ਖਤਮ ਕਰਕੇ ਸਾਰੇ ਚੈਪਟਰ ਤੁਹਾਡੇ ਕਰਾਂਗੇ 10ਵੀਂ ਵਾਲਿਆਂ ਦੇ। ਅਤੇ ਦੋਸਤੋ ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਲਾਈਕ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ, ਬਾਏ ਬਾਏ।